ਇਹ ਉਛਲਣ ਵਾਲੀ ਗੇਂਦ ਬਣਾਉਣ ਦਾ ਬਹੁਤ ਅਦਭੁਤ ਤਰੀਕਾ ਹੈ। ਤੁਹਾਨੂੰ ਥੋੜ੍ਹਾ ਜਿਹਾ ਬੋਰੈਕਸ ਪਾਊਡਰ ਅਤੇ ਸਿੰਥੈਟਿਕ ਗੂੰਦ ਚਾਹੀਦੀ ਹੈ। ਥੋੜ੍ਹੀ ਜਿਹੀ ਸਿੰਥੈਟਿਕ ਗੂੰਦ ਡੋਂਗੇ ਵਿੱਚ ਪਾਓ। ਇੱਕ ਗੂੰਦ ਸਿੱਧੀ ਚੇਨ ਵਾਲਾ ਪੋਲੀਮਰ, ਇਸ ਗੂੰਦ ਵਿੱਚ ਥੋੜ੍ਹਾ ਜਿਹਾ ਖਾਣ ਵਾਲਾ ਰੰਗ ਮਿਲਾਓ। ਗੂੰਦ ਹੁਣ ਸੰਤਰੀ ਰੰਗ ਦੀ ਹੋ ਜਾਵੇਗੀ। ਹੁਣ ਥੋੜ੍ਹਾ ਜਿਹਾ ਬੋਰੈਕਸ ਦੂਜੇ ਡੋਂਗੇ ਵਿੱਚ ਪਾਓ ਅਤੇ ਪਾਣੀ ਮਿਲਾਉਂਦੇ ਰਹੋ। ਜਿੰਨਾ ਚਿਰ ਬੋਰੈਕਸ ਘੁੱਲਣੋਂ ਬੰਦ ਨਹੀਂ ਹੋ ਜਾਂਦਾ, ਉਨਾ ਚਿਰ ਘੋਲ ਨੂੰ ਹਿਲਾਉਂਦੇ ਰਹੋ। ਹੁਣ ਬੂੰਦ ਬੂੰਦ ਕਰਕੇ ਬੋਰੈਕਸ ਨੂੰ ਸਿੰਥੈਟਿਕ ਗੂੰਦ ਵਿੱਚ ਮਿਲਾਓ ਅਤੇ ਘੋਲ ਨੂੰ ਹਿਲਾਉਂਦੇ ਰਹੋ। ਹੁਣ ਬੋਰੈਕਸ ਕ੍ਰੋਸ ਲਿੰਕਡ ਪੋਲੀਮਰ ਬਣਾ ਲਵੇਗਾ ਅਤੇ ਥੋੜ੍ਹੇ ਜਿਹੇ ਸਮੇਂ ਬਾਅਦ ਘੋਲ ਜੈਲੀ ਵਰਗਾ ਹੋ ਜਾਵੇਗਾ। ਬੋਰੈਕਸ ਸਲਿਊਸ਼ਨ ਦੀਆਂ ਬੂੰਦਾਂ ਪਾਉਂਦੇ ਰਹੋ ਅਤੇ ਲਗਾਤਾਰ ਘੁਮਾਉਂਦੇ ਰਹੋ। ਛੇਤੀ ਹੀ ਜੈੱਲ ਵਰਗਾ ਸਖਤ ਹੋ ਜਾਵੇਗਾ। ਤੁਸੀਂ ਆਰਾਮ ਨਾਲ ਇਸ ਜੈੱਲ ਨੂੰ ਗੇਂਦ ਦੀ ਸ਼ਕਲ ਦੇ ਸਕਦੇ ਹੋ। ਤੁਸੀਂ ਇਸ ਗੇਂਦ ਨੂੰ ਸਖਤ ਫਰਸ਼ ਉੱਪਰ ਉਛਾਲ ਸਕਦੇ ਹੋ ਜਾਂ ਪੌੜੀਆਂ ਤੋਂ ਹੇਠਾਂ ਰੋੜ ਸਕਦੇ ਹੋ।